रात को 10 बजे दिल्ली पुलिस के सीनियर अधिकारी उन्होंने कैंप च आते हैं। किस काम लई रात को 10 बजे पुलिस के सीनियर अधिकारी पंजाब किसान मजदूर संघर्ष कमेटी के लीडर को आते हैं। इत्थे सारा प्लैन तय करके गए है। असी ऐलान किया सी वी असी इत्थे सवेरे 8 बजे लीडर इकट्ठे होणगे, इहदी प्लैनिंग करांगे। 10 बजे इत्थों साडा काफला चलेगा। उन्होंने 7 बजे ही इत्थों कढ के साडे अगे ला दिता गया। और कमाल यह हुई जदों असी जा रहे सी सानू 4 किलोमीटर पिछे डॉक्टर दर्शनपाल ने फोन करके किया भी आओ छेती, पुलिस ने अपने बंदियां नू अपने रूट ते चलन तो रोक दिता होया। अपने बंदियां नू रूट ते बदल नहीं दिंदे, अगे रिंग रोड वालों धक्के नाल तोर रहे ने। असी उत्थे पहुंचे, बहुत वड्डा काफला उत्थे ट्रैक्टरां दा घेरिया होया सी। असी बहुत कोशिश की भी सारे ट्रैक्टर अपने रूट ते मुड़ जाण। उतों मोड़ सी बिल्कुल रिंग रोड के उरले पासे सज्जे हाथ ट्रांसपोर्ट नगर नूं मुड़ना सी। असी ये रूट जदों बनाए सी, असी जिहड़े सज्जन गए सी उदों मीटिंग करन पुलिस नाल, उन्हां नूं एक गल कही सी भी देखियो रूट ओह बनाओ जिथे लोगों का बहुता संघनी वसो होवे, ताकि लोग ये परेड नूं देख सकन। सड़कां ते भजाउणा कल्ला सड़कां ते जिथे कोई देखे ही ना, वो कोई परेड नहीं। साडे रूट ते बड़े बड़े पिंड सी, बहुत बड़े बड़े शहरां वर्गे पिंड सी, अपने शहरां वर्गे संघनी आबादी सी। और लोगों ने इन्ने उत्साह नाल तुहाडे स्वागत लई गेट बनाए हुए सी, किते लंगर लाए हुए सी, किते मिठाई दे ढेर लाए हुए सी तुहाडे लई। उस रूट ते जदों असी उत्थों मुड़न लगे, इन्होंने साडे ट्रैक्टरां नूं रोकिया। और उत्थे कुछ सज्जन जिहड़े गिणी मिथी साजिश अधीन उत्थे खड़ाए हुए सी, वह मैनू भी बुरा भला बोलन लगे। मैनू मेरे साथियों ने फड़ के धक्के नाल कार च वाड़ता कि तुसीं बाहर ना निकलो, जे तुहाडी बेइज्जती होगी सारिआं दी हो जाएगी। मैनू धक्के नाल कार च वाड़ता, मैं कह रहा सी मैं इन्हां तों नहीं डरदा, मैनू अपने लोगों को बचा लैन दिओ। असी एक घंटा उत्थे खड़े, फिर तक के 200 गज अगे मैनू मेरी कार लै गए, उत्थे सारे मेरे पिछे आके खड़े हो गए। फिर उतों कहा भी नहीं चलीए, उत्थे ही लोकी उत्थे खड़े ने, कोई नुकसान हो जाएगा, किसी का धी पुत मरवा के असी लीडरी चमकाउण नहीं आए। फिर उही हालत पुलिस ने साडे अगे बैरीकेड लाता, दिल्ली वल नूं सीधा, कहिंदे उधर नूं जिन्ने मर्जी चले जाओ, लाल किले चले जाओ, कोई रुकावट नहीं सी। रात नूं जदों सारी समीख्या कीती तां पता लग्गिया टीकरी बॉर्डर ते भी इही कुछ होया। साडे रूट दे उत्ते रुकावट खड़ी करन दी कोशिश कीती, हरियाणे तों 100-150 नौजवान ते कोई 50-60 साडे भी, उहनां ने कहा भी असीं तां जी सीधे जाणा जिद्दां दी प्लैनिंग सी, ਉਹ ਧੱਕੇ ਨਾਲ ਸਿੱਧੇ ਚਲੇ ਗਏ। ਉਹਨਾਂ ਨੂੰ ਰੋਕਿਆ ਨਹੀਂ ਕਿਸੇ ਨੇ, ਤੇ ਸਾਡੇ ਵਾਲਿਆਂ ਨੂੰ ਰੋਕਿਆ ਗਿਆ, ਉੱਥੇ ਵੀ ਬੈਰੀਕੇਡ ਲਾਏ ਗਏ। ਆ ਜਿਹੜੇ ਉੱਤਰਾਖੰਡ ਵਾਲੇ ਉੱਥੇ ਗਏ ਨੇ, ਜਿਹਨੇ ਮੁੰਡੇ ਨੇ ਲਾਲ ਕਿਲੇ ਤੇ ਝੰਡਾ ਲਹਿਰਾਇਆ ਹੈ, ਉਹ ਗਾਜ਼ੀਪੁਰ ਬਾਰਡਰ ਤੋਂ ਟੋਟਲ ਬੰਦ ਕਰਕੇ, ਜਿਹੜਾ ਤੁਹਾਡਾ ਰੂਟ ਸੀ ਉਹਨੂੰ ਮੁਕੰਮਲ ਬੰਦ ਕਰਕੇ ਸਾਰੇ ਕਿਸਾਨਾਂ ਨੂੰ ਜਬਰੀ ਦਿੱਲੀ ਦੇ ਵਿੱਚ ਭੇਜਿਆ ਗਿਆ। और कमाल दी गल है, मैं ना नहीं लैना, कुछ चैनल ने जिहड़े चंगा काम भी कर रहे ने। एक चैनल ने सवाल किया सरकार ते, तुसी कह रहे हो इन्होंने प्रचार शुरू करता, उदों ही किसान मोर्चे की लीडरशिप तो बागी हो गए किसान। जिनी देर झंडा नहीं लहराया उन्नी देर यह प्रचार हुंदा रहा, किसान लीडरशिप तो बागी हो गए, उन्होंने हाथ च कुछ नहीं रहा। उस तो बाद जदों उत्थे लाल किले पहुंचे, वो चैनल कहिंदा है भी 1000 बंदा उत्थे पहला ही किवें लाल किले दे अंदर वड़िया सी, इन्हां दे जाण तो पहला ही 1000 बंदा कित्थों आया सी।
150 बंदा जाता है पुलिस वाले 26 जनवरी का दिन होवे लाल किले दी सारी चौकी उतों बाहर निकल के भज जाए इहदे की माने चार घंटे उत्थे कोई पुलिस का मुलाजम नहीं आया उन्होंने खुली छुट्टी दिती गई भी जो तुहाडा दिल करदा करो उन्होंने उत्थे झंडा लहरा दिता यह सिर्फ ते सिर्फ तुहानू खालिस्तानी अतवादी और सिर्फ पंजाब पंजाब दे सिखां दा ते हिंदुआं दा खेल बनाउण दी कोशिश कीती गई। मैनू बहुत ज्यादा दुख है भई सरकारां कदे इदां दे घिनौने काम नहीं करिया करदियां। सरकारां नूं अपने देश की चिंता हुंदी है। राती प्रशासन वल्लों कुछ सानू लोग कहण भी सरकार कहिंदी है जी बहुत बदनामी हो गई जदों कल नूं सारी दुनिया विच यह मैसेज जाएगा यह खबर जाएगी किसानों ने गुस्से च लाल किले ते झंडा लहराता लाल किले ते आजादी तो पहला अंग्रेजों का झंडा हुंदा सी उहदे बाद साडा कौमी झंडा हुंदा है यह देश की बहुत बदनामी और देश की बेइज्जती हुई है। तो मैं कहा उन्होंने पूछो ये करवाई किने है ये पिछे कौन है असीं तां शरेआम ऐलान किया भी आ रूट तुसीं सानू दे दित्ते पंज इन्हां रूटां ते असीं किसानां दी परेड करांगे और तुसीं सांभ नहीं सकोगे असीं तां 48 घंटे कहिंदे सी पर सानू पता सी इन्ने ट्रैक्टर आ गए सी भी 72 घंटे लगातार ट्रैक्टर चली जाने सी असीं बड़े वड्डी पद्धर दे प्रबंध कीते सी एंबूलेंसां दा प्रबंध कीता सी मोबाइल वर्कशापां दा प्रबंध कीता सी लंगरां दा प्रबंध कीता सी सानू पता सी साडा परिवार किड्डा वड्डा है और नाल इह प्रबंध कीता सी सारिआं नूं कहा सी भी आके आ जिहड़ी KMP है इहदे उत्ते सारिआं ने बैठ जाणा है। सरकार नूं इह भी खतरा मंडराउंदा सी भी जे उत्थे बहि गए तां दिल्ली इक तरह नाल बाहरों घेरी जाऊ ਉਹ ਨਹੀਂ ਸੀ ਚਾਹੁੰਦੇ ਵੀ ਅਸੀਂ ਉੱਥੇ ਵੀ ਬੈਠੀਏ ਅਸੀਂ ਕਿਹਾ ਸੀ ਭਰਾਵੋ ਆਏ ਹੋ ਐਡੀ ਦੂਰੋਂ ਟਰੈਕਟਰ ਲੈ ਕੇ ਵਾਪਸ ਨਹੀਂ ਜਾਣਾ ਅਸੀਂ ਚਾਹੁੰਦੇ ਸੀ ਜਿੱਦਣ ਪਾਰਲੀਮੈਂਟ ਦਾ ਸੈਸ਼ਨ ਹੋਣਾ ਉਦੋਂ ਤੱਕ ਇਹਨਾਂ ਦਬਾਅ ਖੜਾ ਕਰ ਦਈਏ ਇਹਨਾਂ ਨੂੰ ਮਜਬੂਰਨ ਵਾਪਸ ਮੁੜਨਾ ਪਏ ਕਾਨੂੰਨ ਵਾਪਸ ਲੈਣੇ ਪੈਣ ਇਹ ਸਾਰੀ ਗੱਲ ਸਰਕਾਰ ਨੂੰ ਪਤਾ ਸੀ ਇਸੇ ਲਈ ਜਾਣ ਬੁੱਝ ਕੇ ਇਹ ਬੜੀ ਤੇਜ਼ੀ ਨਾਲ ਇਸ ਸਾਜ਼ਿਸ਼ ਨੂੰ ਅੰਜਾਮ ਦਿੱਤਾ ਗਿਆ। मैं समझदा अकाल पुरख का मैं अज भी मेरी धारणा है ये अंदोलन असी नहीं चला रहे उपरले की कोई रहमत है अकाल पुरख का कोई ये कोई घटनाक्रम है ओदी पता नहीं की उन्हें किया सारी दुनिया के मन बसा दिता। मेरा रात का अज सवेर का टैलीफोन बंद नहीं होया विदेशों चो मैं थोड़ा दूर सी विदेशों चो टैलीफोन आते ने लोग कहते ने तकड़े रहो सारा पंजाब सारा देश विदेशों च बैठे थोड़े भैन भरा सारे थोड़े नाल ने गद्दार नंगे हो गए हर पास्यों यह हौसला मिल रहा है डरते तो सी हाँ नहीं कदे डरे नहीं डरना सिखिया नहीं पै कहूं को देतने ना मैं ना पै मानत आन असी डरन वाली कौम तो हाँ ही नहीं संघर्ष करते हैं करते रहेंगे बंद नहीं होएगा। असी उदे कहता भी सानू अपने भाईचारे के सिर ते माण है असी वापस नहीं जावांगे इत्थे ही बैठांगे और जिनी देर तक कानून वापस नहीं होंदे उदों तक इत्थे ही बैठ के संघर्ष करते रहेंगे। पर एक गल सानू यह भी ध्यान रखना चाहिए पता होना चाहिए ਜਦੋਂ ਇਹੋ ਜਿਹਾ ਮਾਹੌਲ ਬਣਾ ਦਿੱਤਾ ਗਿਆ ਜਿਵੇਂ 26 ਜਨਵਰੀ ਨੂੰ ਅਸੀਂ ਦੇਸ਼ ਦੀ ਸਰਕਾਰ ਉੱਤੇ ਲਾਲ ਕਿਲੇ ਉੱਤੇ ਹਮਲਾ ਕਰਨਾ ਹੋਵੇ ਇਦਾਂ ਦਾ ਪ੍ਰਚਾਰ ਕੀਤਾ ਗਿਆ ਭਈ ਦਿੱਲੀ ਫਤਿਹ ਕਰਕੇ ਆਉਣੀ ਹੈ ਫਿਰ ਜਿਹੜਾ ਸਾਡਾ ਨੌਜਵਾਨ ਵਰਗ ਹੈ ਉਹਨਾਂ ਦਾ ਉਤੇਜਿਤ ਹੋਣਾ ਕੁਦਰਤੀ ਹੈ ਇਹ ਠੰਡੇ ਦਿਮਾਗ ਵਾਲੇ ਲੋਕਾਂ ਦਾ ਕੰਮ ਹੈ ਵੀ ਉਹ ਠੰਡੇ ਦਿਮਾਗ ਨਾਲ ਸੋਚਣ ਸਮਝਣ ਵੀ ਜਿਹੜਾ ਜਿਹੜੀ ਤੁਸੀਂ ਗੱਲ ਕਹਿੰਦੇ ਹੋ ਇਹਦਾ ਸਾਡੀ ਪੀੜ੍ਹੀ ਤੇ ਸਾਡੇ ਬੱਚਿਆਂ ਤੇ ਸਾਡੇ ਨੌਜਵਾਨਾਂ ਤੇ ਕੀ ਅਸਰ ਹੋਏਗਾ ਜਿਹੜੇ ਜੋਸ਼ ਵਿੱਚ ਹੋਸ਼ ਗੁਆ ਬੈਂਦੇ ਨੇ ਉਹਨਾਂ ਤੇ ਕੀ ਅਸਰ ਹੋਏਗਾ
ਇਹ ਸੋਚਣ ਤੋਂ ਬਿਨਾ ਕੁਝ ਲੋਕਾਂ ਨੇ ਐਡਾ ਵੱਡਾ ਪ੍ਰਚਾਰ ਕੀਤਾ ਜਿਵੇਂ ਦਿੱਲੀ ਤੇ ਹਮਲਾ ਕਰਨਾ ਹੋਵੇ। ਇਹਨੇ ਬਲਦੀ ਤੇ ਤੇਲ ਪਾਇਆ। ਜਦੋਂ ਅਸੀਂ ਉੱਥੇ ਮੈਂ ਜਿਸ ਤਰ੍ਹਾਂ ਦੱਸਿਆ ਨਾਕੇ ਤੇ ਖੜੇ ਪੁਲਿਸ ਨਾਲ ਕਹਿੰਦੇ ਰਹੇ ਵੀ ਸਾਨੂੰ ਸਾਡੇ ਰੂਟ ਤੇ ਚੱਲਣ ਦਿਓ, ਸਾਨੂੰ ਅੱਗੇ ਰੋਕ ਕੇ ਖੜ ਗਏ। ਔਰ ਰਾਤੀ ਸਾਰਿਆਂ ਨੇ ਜਦੋਂ ਦੱਸਿਆ ਸਾਰੇ ਨਾਕਿਆਂ ਤੇ ਇਹੀ ਹਾਲ ਹੋਇਆ ਤੇ ਸਥਿਤੀ ਤਾਂ ਸਪਸ਼ਟ ਹੋ ਗਈ। ਹੁਣ ਕੋਈ ਲੁਕ ਛੁਪੀ ਗੱਲ ਹੈ? ਜਿਹੜਾ ਸੌਦਾ ਹੋਇਆ ਕਿੰਨੇ ਚ ਹੋਇਆ? ਪੰਜਾਬ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂਆਂ ਨਾਲ ਇਹ ਵੀ ਥੋੜੇ ਦਿਨਾਂ ਚ ਨੰਗਾ ਹੋ ਜਾਏਗਾ, ਬਾਹਰ ਆ ਜਾਏਗੀ, ਗੱਲ ਛੁਪੀ ਨਹੀਂ ਰਹਿਣੀ। ਇਹਨੂੰ ਕੋਈ ਹੁਣ ਜਦੋਂ ਕੋਈ ਕਿਸੇ ਚੀਜ਼ ਦਾ ਬੀਜ ਬੀਜਦੇ ਉਹਨੇ ਪੁੰਗਰਨਾ, ਅੱਜ ਨਹੀਂ ਤਾਂ ਕੱਲ ਬਾਹਰ ਨਿਕਲਣਾ। ਦੀਪ ਸਿੱਧੂ ਵਰਗੇ ਲੋਕ ਜਿਨ੍ਹਾਂ ਨੇ RSS ਦੀ ਟ੍ਰੇਨਿੰਗ ਲਈ ਹੋਈ ਹੈ, ਜਿਹੜੇ BJP ਦੇ ਛੁਪੇ ਹੋਏ ਕੇਡਰ ਦੇ ਅਹਿਮ ਮੈਂਬਰ ਨੇ ਜਿਹਨੂੰ ਕੋਈ ਭੁੱਲਿਆ ਨਹੀਂ, ਉਹ ਤੇ ਕੁਝ ਸਮਾਜ ਬੋਧ ਵਿਰੋਧੀ ਅਨਸਰ ਜਿਨ੍ਹਾਂ ਨੂੰ ਮੈਂ ਨਾਂ ਲੈ ਕੇ ਤੁਸੀਂ ਸਾਰੇ ਸਮਝਦੇ ਹੋ, ਮੈਂ ਉਹਨਾਂ ਨੂੰ ਅਹਿਮੀਅਤ ਨਹੀਂ ਦਿੰਦਾ। ਪੰਜਾਬ 'ਚ ਵੀ ਲੋਕਾਂ ਨੂੰ ਗਰਮ ਕਰਕੇ ਕਿ ਸਾਡੇ ਮੁੰਡਿਆਂ ਨੂੰ ਇੱਥੇ ਨੂੰ ਲੈ ਕੇ ਆਏ, ਉਹਨਾਂ ਲੋਕਾਂ ਨੇ ਇਹਦੇ ਸਰਕਾਰ ਦੇ ਮੂਹਰੇ ਬਣ ਕੇ ਕਿਸਾਨੀ ਦੀ ਪਿੱਠ 'ਚ ਛੁਰਾ ਮਾਰਿਆ। ਕੁਝ ਹਰਿਆਣੇ ਦੇ ਲੋਕ ਜਦੋਂ ਪਹਿਲੀ ਵਾਰੀ ਸਾਡੀ ਮੀਟਿੰਗ 'ਚ ਆਏ, ਮੈਂ ਤੁਹਾਨੂੰ ਭਰਾਵੋ ਸਾਫ਼ ਦੱਸਾਂ, ਬੈਠੇ ਨੇ ਮੇਰੇ ਭਰਾ ਸਾਰੇ ਇੱਥੇ, ਯਾਦ ਕਰੋ ਸਾਰੇ, ਉਹਨਾਂ ਨੇ ਮੈਨੂੰ ਕਿਹਾ ਤੁਸੀਂ ਸਾਡੀ ਅੱਜ ਦੀ ਮੀਟਿੰਗ ਦੀ ਪ੍ਰਧਾਨਗੀ ਕਰੋ। ਹਰ ਵਾਰੀ ਅਸੀਂ, ਸਾਡਾ ਇੱਕ ਅਸੂਲ ਹੈ, ਕੋਈ ਆਪਣੇ ਆਪ ਨੂੰ ਛੋਟਾ ਨਾ ਸਮਝੇ, ਵੱਡਾ ਨਾ ਸਮਝੇ, ਅਸੀਂ ਹਰ ਵਾਰੀ ਇੱਕ ਜਥੇਬੰਦੀ ਨੂੰ ਕਹਿੰਦੇ ਹਾਂ ਚੱਲ ਬਈ ਅੱਜ ਤੁਹਾਡਾ ਪ੍ਰਧਾਨ ਪ੍ਰਧਾਨਗੀ ਕਰੂ। ਇੱਕੋ ਬੰਦਾ ਪ੍ਰਧਾਨਗੀ ਨਹੀਂ ਕਰਦਾ ਹਮੇਸ਼ਾ, ਸਤਿਕਾਰ ਆਪਣੇ ਥਾਂ। ਅਸੀਂ ਉਸ ਮੀਟਿੰਗ ਜਦੋਂ ਬੈਠੇ, ਮੈਨੂੰ ਕਿਹਾ ਗਿਆ ਤੁਸੀਂ ਇਹਦੀ ਪ੍ਰਧਾਨਗੀ ਕਰੋ। ਮੈਂ ਕਿਹਾ ਮੈਂ ਇਹਦੀ ਪ੍ਰਧਾਨਗੀ ਨਹੀਂ ਕਰਨੀ। ਉਹ ਕਹਿਣ ਕਰੋ, ਮੈਂ ਕਿਹਾ ਮੈਂ ਨਹੀਂ ਕਰਨੀ। ਕਹਿੰਦੇ ਕਿਉਂ ਨਹੀਂ ਕਰਨੀ? ਮੈਂ ਕਿਹਾ ਹਰਿਆਣੇ ਵਾਲੇ ਬੈਠੇ ਨੇ ਪਹਿਲਾਂ ਜਾਟ ਅੰਦੋਲਨ ਫੇਲ ਕਰ ਚੁੱਕੇ, ਇਹ ਸਾਡੇ ਅੰਦੋਲਨ ਨੂੰ ਫੇਲ ਕਰਨਗੇ। ਇਹਨਾਂ ਦੇ ਮੁੰਡੇ ਇਹਨਾਂ ਦੇ ਵੱਸ 'ਚ ਨਹੀਂ। ਜੋ ਗੰਦ ਇਹਨਾਂ ਨੇ ਜਾਟ ਅੰਦੋਲਨ 'ਚ ਘੋਲਿਆ ਸਾਡੇ ਅੰਦੋਲਨ 'ਚ ਘੋਲਣਗੇ, ਸਾਨੂੰ ਇਹ ਵਾਰਾ ਨਹੀਂ ਖਾਂਦਾ। ਇਹਨਾਂ ਨੂੰ ਕੌਣ ਰੋਕੂ, ਕੌਣ ਜ਼ਿੰਮੇਵਾਰੀ ਲਊ? ਪਹਿਲਾਂ ਇਹ ਸਹੁੰ ਖਾਣ ਵੀ ਇਹ ਅੰਦੋਲਨ ਵਿੱਚ ਸ਼ਾਂਤਮਈ ਰਹਿਣਗੇ, ਫਿਰ ਮੈਂ ਪ੍ਰਧਾਨਗੀ ਕਰਾਂਗਾ। ਸਾਰਿਆਂ ਨੇ ਸਹੁੰ ਖਾਧੀ, ਹੋਇਆ ਕੀ? ਮੂਹਰੇ ਹਰਿਆਣੇ ਵਾਲੇ ਰਹੇ, ਅੱਜ ਵੀ ਹਰਿਆਣੇ ਵਾਲੇ ਜੇ ਕੋਈ ਥੋੜੇ ਬਹੁਤੇ ਬੈਠੇ ਨੇ ਉੱਥੇ, ਹਰਿਆਣੇ ਵਾਲੇ ਨੇ ਦਿੱਲੀ ਦੇ ਵਿੱਚ ਘੁੰਮਦੇ। ਸਾਡੇ ਮੁੰਡੇ ਚਲੋ ਗਲਤੀ ਕੀਤੀ ਵਾਪਸ ਆ ਗਏ, ਮੈਨੂੰ ਇਸ ਗੱਲ ਦੀ ਤਸੱਲੀ ਹੈ ਵੀ ਸ਼ੁਕਰ ਹੈ ਸਾਡੇ ਘਰ ਤਾਂ ਆ ਗਏ, ਜੇ ਉਹਨਾਂ ਨੇ ਕਮਲ ਮੱਧਿਆ। ਸਾਡੇ ਲਈ ਸੰਤੁਸ਼ਟੀ ਇਹੀ ਹੈ ਵੀ ਸਾਡੇ ਬੱਚੇ ਬਚ ਰਹੇ, ਨਹੀਂ ਇਹੋ ਜਿਹੇ ਬਘਿਆੜ ਦੇ ਅੱਗੇ ਇਹਨਾਂ ਕੁਝ ਅਖੌਤੀ ਆਗੂਆਂ ਨੇ ਫਸਾ ਦਿੱਤੇ ਸੀ। ਜੇ ਕਿਤੇ ਅਸੀਂ ਨਾਲ ਰਲ ਜਾਂਦੇ ਤਾਂ 70 ਪੈ ਜਾਣੇ ਸੀ ਭਰਾਵੋ। ਸਾਨੂੰ ਆਪਣੀ ਜ਼ਿੰਮੇਵਾਰੀ ਦਾ ਪੂਰਾ ਅਹਿਸਾਸ ਹੈ, ਤੁਹਾਡੇ ਬੱਚੇ ਨਹੀਂ ਇਹ, ਸਾਡੇ ਬੱਚੇ ਨੇ। ਅਸੀਂ ਆਪਣੀ ਖਾ ਪੀ ਲਈ, ਹੰਢਾ ਲਈ, ਭਵਿੱਖ ਇਹਨਾਂ ਦਾ, ਇਹਨਾਂ ਦੇ ਭਵਿੱਖ ਦੀ ਸਾਨੂੰ ਚਿੰਤਾ ਹੈ। ਆਹ ਅੰਦੋਲਨ ਦਾ ਮੁੱਖ ਜਿਹੜਾ ਸਾਨੂੰ ਸਾਹਮਣੇ ਦਿੰਦਾ ਕਾਰਨ, ਉਹ ਇਹਨਾਂ ਦੇ ਭਵਿੱਖ ਨੂੰ ਬਚਾਉਣ ਦਾ, ਸਾਡੇ ਆਉਣ ਵਾਲੀਆਂ 2-4 ਪੀੜ੍ਹੀਆਂ ਦੇ ਭਵਿੱਖ ਨੂੰ ਬਚਾਉਣ ਦਾ ਅੰਦੋਲਨ ਹੈ। ਇਸੇ ਲਈ ਅਸੀਂ ਜ਼ੋਰ ਦਿੰਦੇ ਰਹੇ, ਤਾਕਤ ਦੇ ਜ਼ੋਰ ਨਾਲ, ਲਾਠੀ ਗੋਲੀ ਨਾਲ ਸਰਕਾਰ ਨੂੰ ਨਹੀਂ ਕੋਈ ਹਰਾ ਸਕਦਾ। ਤੁਸੀਂ ਲਾਠੀਆਂ ਚੱਕ ਲਓਗੇ, ਉਹਨਾਂ ਕੋਲ ਕਾਨੂੰਨ ਦੀ ਵਰਦੀ ਪਾਈ ਕੋਈ ਖੜੇ ਨੇ ਸਿਪਾਹੀ, ਉਹ ਤੁਹਾਡੇ ਤੇ ਜ਼ਿਆਦਾ ਲਾਠੀ ਚਾਰਜ ਕਰਨਗੇ। ਨਾ ਬਸ ਚਾਹੂ ਤੁਹਾਡੇ ਤੇ ਗੋਲੀਆਂ ਚਲਾਉਣਗੇ, ਨਾ ਬਸ ਚਾਹੂ ਤਾਂ ਫੌਜ ਲਿਆ ਕੇ ਤੁਹਾਡੇ ਤੇ ਤੋਪਾਂ ਨਾਲ ਤੁਹਾਨੂੰ ਤਬਾਹ ਕਰ ਦੇਣਗੇ। ਔਰ ਅਸੀਂ ਪੰਜਾਬ ਵਾਲੇ ਤਾਂ ਭੋਗ ਚੁੱਕੇ ਹਾਂ, ਸਾਰਾ ਪੰਜਾਬ ਕੈਦ ਕਰਕੇ ਕੀ ਕੁਛ ਹੋਇਆ ਸਾਡੇ ਨਾਲ 84 ਚ। ਪੰਜਾਬ ਦਾ ਕੋਈ ਬੱਚਾ ਨਹੀਂ ਚਾਹੁੰਦਾ ਵੀ ਦੁਬਾਰਾ ਉਹ ਕੁਛ ਹੋਵੇ। ਜਿਹੜੇ ਘਰਾਂ ਦੇ ਘਰ ਖਾਲੀ ਹੋ ਗਏ, ਜਿਹੜੇ ਉਹਨਾਂ ਦੇ ਆਂਢ ਗੁਆਂਢ ਚ ਵੱਸਦੇ ਨੇ, ਉਹ ਸਭ ਕੁਛ ਦੇਖਿਆ ਹੈ। ਉਹ ਤਰ੍ਹਾਂ ਤਰ੍ਹਾਂ ਕਰਦੇ ਸੀ, ਸਾਨੂੰ ਕਹਿੰਦੇ ਸੀ ਦੇਖਿਓ ਉਹ ਕੁਛ ਨਾ ਹੋ ਜੇ, ਸ਼ਾਂਤਮਈ ਅੰਦੋਲਨ ਲੜਿਓ, ਸਾਰਾ ਪੰਜਾਬ ਤੁਹਾਡੇ ਨਾਲ ਹੈ, ਸਾਰਾ ਹਿੰਦੁਸਤਾਨ ਤੁਹਾਡੇ ਨਾਲ ਹੈ।
ਤੇ ਸਾਨੂੰ ਤਾਂ ਕੱਲ ਦਾ ਬੁਖਾਰ ਇਹੋ ਚੜਿਆ ਰਿਹਾ ਵੀ ਜਿਹੜੇ ਗਲਤੀ ਨਾਲ ਵੀ ਅੱਗੇ ਚਲੇ ਗਏ ਉਹ ਰੱਬ ਦਾ ਵਾਸਤਾ ਕਿਸੇ ਤਰ੍ਹਾਂ ਵਾਪਸ ਆ ਜਾਣ। ਅਸੀਂ ਆਉਂਦੇ ਹੀ ਅਪੀਲ ਕੀਤੀ ਵੀ ਨੌਜਵਾਨੋ ਜੇ ਚਲੇ ਵੀ ਗਏ ਵਾਪਸ ਆ ਜਾਓ, ਸਾਡੇ ਸਾਥੀਆਂ ਨੂੰ ਜਿਨ੍ਹਾਂ ਦੇ ਤੁਸੀਂ ਬੱਚੇ ਹੋ ਉਹਨਾਂ ਨੂੰ, ਮਨ ਨੂੰ ਤਾਂ ਧਰਵਾਸ ਹੋਏਗੀ। ਮੈਨੂੰ ਪਤਾ ਹੈ ਮੈਨੂੰ ਕਿੰਨੇ ਫੋਨ ਆਏ ਬਾਹਰੋਂ, ਕੋਈ ਸੰਗਰੂਰ ਤੋਂ ਕਹੇ ਜੀ ਸਾਡਾ ਸਾਰਾ ਪਰਿਵਾਰ ਆਇਆ ਹੋਇਆ ਕੋਈ ਪਤਾ ਨਹੀਂ ਲੱਗਦਾ, ਕੋਈ ਜਲੰਧਰੋਂ ਕਹੇ ਸਾਡਾ ਪਰਿਵਾਰ ਆਇਆ ਸਾਨੂੰ ਕੋਈ ਪਤਾ ਨਹੀਂ ਲੱਗਦਾ। ਕਿੰਨੇ ਚਿੰਤਤ ਸੀ ਉੱਥੇ ਬੈਠੇ, ਸਾਨੂੰ ਵੀ ਇਹੀ ਚਿੰਤਾ ਸੀ ਵੀ ਸਾਡਾ ਸਾਰਾ ਪਰਿਵਾਰ ਵਾਪਸ ਆ ਜਾਏ। ਤਸੱਲੀ ਹੋਈ, ਜੋ ਮਰਜ਼ੀ ਹੋਇਆ ਇੱਥੇ ਵਾਪਸ ਆ ਗਏ, ਪੰਜਾਬ ਵਾਲੇ ਸਾਰੇ ਵਾਪਸ ਆ ਗਏ। ਏਡੀ ਵੱਡੀ ਸਾਜਿਸ਼ ਨਾਲ ਇਸ ਅੰਦੋਲਨ ਨੂੰ ਫੇਲ ਕਰਨ ਵਾਸਤੇ ਸਰਕਾਰ ਨੇ ਪੂਰੀ ਢਿੱਲ ਲਾਈ। ਤੇ ਮੈਂ ਤੁਹਾਨੂੰ ਚੌਕਸ ਕਰਦਾ, ਅਸੀਂ ਇਹ ਅੰਦੋਲਨ ਜਾਰੀ ਰੱਖਣਾ, ਅਸੀਂ ਇਹ ਅੰਦੋਲਨ ਜਿੱਤ ਕੇ ਜਾਣਾ, ਔਰ ਉਦੋਂ ਤੱਕ ਮੇਰੀ ਤੁਹਾਨੂੰ ਬੇਨਤੀ ਹੈ ਸ਼ਾਂਤਮਈ ਰਹਿਣਾ। ਇਹ ਫਾਰਮੂਲਾ ਮੈਂ ਐਵੇਂ ਨਹੀਂ ਤੁਹਾਨੂੰ ਦਿੱਤਾ, ਸ਼ਾਂਤਮਈ ਰਹੋਗੇ ਤਾਂ ਜਿੱਤ ਕੇ ਜਾਓਗੇ, ਹਿੰਸਕ ਹੋਏਗੇ ਤਾਂ ਮੋਦੀ ਜਿੱਤੇਗਾ। ਇਹ ਤੁਸੀਂ ਫੈਸਲਾ ਕਰਨਾ। ਇੰਨੇ ਦਿਨ ਦੋ ਦੋ ਮਹੀਨੇ ਇੱਥੇ ਧਰਤੀ 'ਤੇ ਹੱਡ ਰਗੜਾ ਕੇ, ਇੰਨੀ ਕੱਕਰ ਦੇ ਵਿੱਚ ਤੁਸੀਂ ਇੱਥੇ ਰਹਿ ਕੇ, ਇੰਨੀਆਂ ਮੁਸੀਬਤਾਂ ਝੱਲ ਕੇ, ਅਤੇ ਅਸੀਂ ਮੋਦੀ ਦੇ ਹੱਥ ਵਿੱਚ ਸਭ ਕੁਝ ਫੜਾ ਦੇਣਾ ਕਿ ਅਸੀਂ ਆਪਣਾ ਹੱਕ ਲੈ ਕੇ ਜਾਣਾ। ਦੁਨੀਆਂ ਦੀਆਂ ਸਰਕਾਰਾਂ, ਦੁਨੀਆਂ 'ਚ ਬੈਠੇ ਰਾਜਨੇਤਾ ਤੁਹਾਡੇ ਹੱਕ 'ਚ ਬੋਲਦੇ ਨੇ, ਅੱਜ ਵੀ ਉਹ ਹੱਕ 'ਚ ਬੋਲਦੇ ਨੇ, ਉਹਨਾਂ ਨੂੰ ਅੱਜ ਵੀ ਤੁਹਾਡੀ ਚਿੰਤਾ ਹੈ। ਸਰਕਾਰ ਨੂੰ ਇੰਟਰਨੈਸ਼ਨਲ ਹਿਊਮਨ ਰਾਈਟਸ ਕਮਿਸ਼ਨ ਨੇ ਬੁਲਾ ਕੇ ਸਰਕਾਰ ਦੇ ਨੁਮਾਇੰਦੇ ਨੂੰ ਹਦਾਇਤ ਕੀਤੀ ਹੈ ਵੀ ਜਿਹੜੇ ਸ਼ਾਂਤਮਈ ਕਿਸਾਨ ਉੱਥੇ ਬੈਠੇ ਨੇ, ਤੁਸੀਂ ਉਹਨਾਂ ਦੇ ਉੱਤੇ ਕੋਈ ਤਸ਼ੱਦਦ ਨਹੀਂ ਕਰੋਗੇ, ਤੁਹਾਨੂੰ ਕੋਈ ਅਧਿਕਾਰ ਨਹੀਂ ਉਹਨਾਂ ਦੇ ਮਨੁੱਖੀ ਹੱਕਾਂ ਦੀ ਉਲੰਘਣਾ ਕਰਨ ਦਾ। ਸਾਰੀ ਦੁਨੀਆ ਤੁਹਾਡੇ ਖਿਲਾਫ ਹੋਏਗੀ ਜੇ ਤੁਸੀਂ ਉੱਥੇ ਧਰਨੇ 'ਤੇ ਬੈਠੇ ਲੋਕਾਂ ਦੇ, ਸ਼ਾਂਤਮਈ ਬੈਠੇ ਲੋਕਾਂ ਦੇ ਹੱਕਾਂ ਦੇ ਉੱਤੇ ਛਾਪਾ ਮਾਰੋਗੇ, ਉਹਨਾਂ ਨਾਲ ਕੋਈ ਤਸ਼ੱਦਦ ਕਰੋਗੇ। ਏਡਾ ਵੱਡਾ ਦੁਨੀਆ ਪੱਧਰ ਦਾ ਦਬਾਅ ਹੋਵੇ ਤੇ ਉਹਨਾਂ ਨੂੰ ਫਿਰ ਹੋਰ ਕੋਈ ਤਰੀਕਾ ਲੱਭਿਆ ਨਹੀਂ। ਇੱਥੇ ਤੁਹਾਡੇ 'ਤੇ ਕੁਝ ਕਰ ਨਹੀਂ ਸਕਦੇ, ਦੁਨੀਆ ਭਰ ਦਾ ਦਬਾਅ ਹੈ, ਤੁਹਾਨੂੰ ਇੱਥੋਂ ਤੋਰ ਕੇ ਉੱਥੇ ਮੈਂ ਕੀ ਦੱਸਾਂ। ਜਦੋਂ ਉੱਥੇ ਜਾਮ ਲੱਗ ਗਿਆ ਦੂਰ ਤੱਕ ਸੜਕ ਦੇ ਦੋਨੋਂ ਪਾਸੇ, ਮੈਂ ਆਪਣੇ ਸਾਥੀਆਂ ਨੂੰ ਕਿਹਾ ਹੁਣ ਇੱਥੋਂ ਮੁੜ ਨਹੀਂ ਸਕਦੇ, ਆਪਣੇ ਬੰਦਿਆਂ ਨੂੰ ਬਚਾਓ, ਇੱਥੋਂ ਕੱਢੋ ਬਾਹਰ, ਪਿੱਛੇ ਮੁੜ ਨਹੀਂ ਸਕਦੇ ਟਰੈਕਟਰ, ਜਿੱਥੇ ਤੱਕ ਜਾਮ ਲੱਗਿਆ ਉੱਥੋਂ ਪਿੱਛੇ ਚੱਲੋ, ਉੱਥੋਂ ਕਹੀਏ ਪਿੱਛੇ ਮੁੜੋ। ਉੱਥੇ ਆ ਕੇ ਅਸੀਂ ਮੁੜਨ ਲੱਗੇ, ਮੈਂ ਹੱਥ ਜੋੜੇ ਬਹੁਤ ਸਾਰੇ ਨੌਜਵਾਨ ਬੱਚਿਆਂ ਨੂੰ ਵੀ ਪੁੱਤਰੋ ਅੱਗੇ ਹਾਲਾਤ ਖਰਾਬ ਹੋ ਗਏ, ਪਿੱਛੇ ਮੁੜੋ। ਮੁੜਨ ਲੱਗ ਪਏ ਤੇ ਕੁਝ ਉੱਥੇ ਮੇਰੇ ਵੀ ਗੱਲ ਪਏ, ਉਹਨਾਂ ਨੂੰ ਉਸ ਵੇਲੇ ਮੇਰੀ ਗੱਲ ਦੀ ਸਮਝ ਨਹੀਂ ਸੀ, ਇੱਕ ਜੋਸ਼ ਸਿਰ ਨੂੰ ਚੜਿਆ ਸੀ, ਹੋਸ਼ ਹੈ ਹੀ ਨਹੀਂ ਸੀ। ਜੇ ਕਿਤੇ ਅਸੀਂ ਥੋੜੀ ਜਿਹੀ ਵੀ ਗਲਤੀ ਕੀਤੀ ਹੁੰਦੀ ਤਾਂ ਸਾਰਾ ਹਜੂਮ ਉੱਥੇ ਚਲਾ ਜਾਂਦਾ, ਅੱਜ ਸਾਰੀ ਦੁਨੀਆ ਵਿੱਚ ਇਹ ਬਹੁਤ ਵੱਡਾ ਤਹਿਲਕਾ ਹੋਣਾ ਸੀ। ਵਾਹਿਗੁਰੂ ਦੀ ਮਿਹਰ ਹੋਈ, ਕਈ ਵਾਰੀ ਸਰੀਰ ਵਿੱਚ ਕੋਈ ਗੰਦ ਹੁੰਦਾ ਉਹਨੂੰ ਫੋੜੇ ਦੇ ਰੂਪ ਵਿੱਚ ਕੁਦਰਤ ਕੱਢ ਦਿੰਦੀ ਹੈ ਬਾਹਰ। ਜੇ ਕਿਤੇ ਬਹੁਤ ਜ਼ਿਆਦਾ ਇਨਫੈਕਸ਼ਨ ਹੋ ਜਾਏ, ਡਾਕਟਰ ਦਵਾਈਆਂ ਨਾਲ ਉਹ ਇਨਫੈਕਸ਼ਨ ਖਤਮ ਕਰਦੇ ਨੇ, ਜੇ ਬਹੁਤ ਜ਼ਿਆਦਾ ਹੋਵੇ ਤਾਂ ਸੂਈ ਲਾ ਕੇ ਬਾਹਰ ਵੀ ਕੱਢਦੇ ਨੇ। ਮੈਨੂੰ ਲੱਗਦਾ ਇਹ ਗੰਦ ਸੀ ਤੁਹਾਡੇ ਵਿੱਚ, ਜਿਹੜਾ ਅਕਾਲ ਪੁਰਖ ਨੇ ਕੱਲ੍ਹ ਇਹ ਛੋਟੀ ਜਿਹੀ ਘਟਨਾ, ਭਾਵੇਂ ਉਹਦੀ ਅਹਿਮੀਅਤ ਕਿਤੇ ਕੌਮ ਲਈ ਬਹੁਤ ਵੱਡੀ ਹੈ, ਤੁਹਾਡੇ ਵਿੱਚੋਂ ਗੰਦ ਕੱਢਿਆ। ਇਸੇ ਲਈ ਅਕਾਲ ਪੁਰਖ ਦੀ ਉਹ ਦੈਵੀ ਸ਼ਕਤੀ ਅੱਗੇ ਮੈਂ ਆਪਣਾ ਸਿਰ ਝੁਕਾਉਣਾ। ਉਹਨੇ ਸਾਫ ਸੁਥਰਾ ਅੰਦੋਲਨ ਬਣਾ ਦਿੱਤਾ। ਬਹੁਤ ਸਾਰੇ ਸੱਜਣ ਨਿਰਾਸ਼ਤਾ ਵਿੱਚ ਵਾਪਸ ਭੱਜਣ ਲੱਗ ਪਏ, ਉਹਨਾਂ ਨੂੰ ਲੱਗਿਆ ਪਤਾ ਨਹੀਂ ਹੁਣ ਅੰਦੋਲਨ ਸਮਾਪਤ ਹੋ ਗਿਆ। ਮੇਰੀ ਤੁਹਾਨੂੰ ਸਾਰਿਆਂ ਨੂੰ ਅਪੀਲ ਹੈ, ਭਰਾਵੋ ਬੇਨਤੀ ਹੈ, ਏਡੀ ਦੂਰੋਂ ਤੁਸੀਂ ਆਏ ਹੋ ਚੱਲ ਕੇ, ਮੈਂ ਜਿਹੜੀ ਪਹਿਲੇ ਦਿਨ ਤੋਂ ਬੇਨਤੀ ਕਰਦਾ, ਆਪੋ ਆਪਣੀ ਟਰਾਲੀ ਦੇ ਆਲੇ ਦੁਆਲੇ ਖਿਆਲ ਰੱਖੋ, ਜਿੰਨਾ ਤੁਹਾਡੇ ਵਲੰਟੀਅਰ ਖਿਆਲ ਰੱਖਦੇ ਨੇ ਆਪੋ ਆਪਣਾ ਖਿਆਲ ਆਪੇ ਰੱਖੋ, ਆਪਣੇ ਖੇਮੇ ਦੇ ਵਿੱਚ ਜਿਹੜੇ ਬੰਦੇ ਨੂੰ ਤੁਸੀਂ ਜਾਣਦੇ ਨਹੀਂ ਉਹਨੂੰ ਵੜਨ ਨਾ ਦਿਓ। ਜਿਹੜੇ ਕੁਝ ਸਟੂਡੈਂਟਸ ਦੇ ਨਾਂ 'ਤੇ ਪੰਜਾਬ ਯੂਨੀਵਰਸਿਟੀ ਤੋਂ ਆ ਕੇ ਉਹ ਤੁਹਾਨੂੰ ਗੁੰਮਰਾਹ ਕਰਦੇ ਨੇ, ਲੀਡਰਸ਼ਿਪ ਕਮਜ਼ੋਰ ਹੈ ਜੀ, ਇਹ ਤਾਂ ਜੀ ਕੋਈ ਕਹਿੰਦਾ ਵਿਕ ਗਏ,
ਇਦਾਂ ਜੀ ਹੁਣ ਤਾਂ ਇੱਕ ਦੋ ਜਥੇਬੰਦੀਆਂ ਹੀ ਰਹਿ ਗਈਆਂ ਜੀ ਇਦਾਂ ਦੀਆਂ ਗੱਲਾਂ ਕਰਦੇ ਨੇ ਉਹਨਾਂ ਦੀਆਂ ਗੱਲਾਂ ਅੱਗੇ ਤੋਂ ਨਹੀਂ ਸੁਣਨੀਆਂ ਕੁਝ ਨਹੀਂ ਕਹਿਣਾ ਉਹਨਾਂ ਨੂੰ ਜਾਂ ਤੁਸੀਂ 4 ਦਿਨ ਗੱਲਾਂ ਨਾ ਸੁਣੀਆਂ ਆਪੇ ਤੋਂ ਭੱਜ ਜਾਣਗੇ ਮੈਂ ਕੋਈ ਵੀ ਗੱਲ ਤੁਹਾਡੇ ਕੋਲੋਂ ਛੁਪਾ ਕੇ ਨਹੀਂ ਰੱਖਣੀ ਕਿਸੇ ਨੂੰ ਗੋਡੇ ਲੱਗੇ ਗਿੱਟੇ ਲੱਗੇ ਮੇਰਾ ਇਹ ਧਰਮ ਹੈ ਵੀ ਮੈਂ ਆਪਣੇ ਲੋਕਾਂ ਨਾਲ ਹਰ ਗੱਲ ਹੀ ਸਾਂਝੀ ਕਰਾਂ ਮੇਰਾ ਇਹ ਧਰਮ ਹੈ ਜਦੋਂ ਤੱਕ ਸਾਹ ਵਗਦਾ ਹੈ ਮੈਂ ਤੁਹਾਡੇ ਅੱਗੇ ਹੋ ਕੇ ਖੜਾ ਰਹਾਂ ਤੁਹਾਨੂੰ ਕੋਈ ਬਾਲ ਪਿੰਗਾ ਨਾ ਕਰ ਸਕੇ ਮੈਂ ਸਪਸ਼ਟ ਕਰਦੇ ਹਾਂ ਜਿਹੜੇ ਲੋਕ ਕਹਿੰਦੇ ਨੇ ਇਹਨੂੰ ਮਾਰ ਦੇਣਾ ਇਹਨੂੰ ਕਰ ਦੇਣਾ ਮੈਂ ਆਪਣੀ ਖਾ ਪੀ ਲਈ ਮੈਂ ਆਪਣੀ ਜ਼ਿੰਦਗੀ ਬਹੁਤ ਵਧੀਆ ਬਸਰ ਕਰ ਲਈ ਮੈਨੂੰ ਲੋਕਾਂ ਨੇ ਬਹੁਤ ਮਾਣ ਸਨਮਾਨ ਦਿੱਤਾ ਜਿਹੜੇ ਲੋਕ ਇਸ ਗੱਲੋਂ ਡਰਦੇ ਨੇ ਉਹਨਾਂ ਨੂੰ ਸਮਝ ਲੈਣਾ ਚਾਹੀਦਾ ਮੌਤ ਇੱਕ ਦਿਨ ਆਉਣੀ ਹੈ ਰੋਜ਼ ਰੋਜ਼ ਨਹੀਂ ਮਰਨਾ ਚਾਹੀਦਾ ਮੈਂ ਇਹੋ ਜਿਹੇ ਕੁੱਤੇ ਸਰਕਾਰ ਦੇ ਖਰੀਦੇ ਹੋਏ ਕੁੱਤਿਆਂ ਤੋਂ ਮੈਂ ਬਿਲਕੁਲ ਨਹੀਂ ਡਰਦਾ ਜਿਹਦਾ ਜੀ ਕਰਦਾ ਮੈਨੂੰ ਜਿੱਥੇ ਮਰਜ਼ੀ ਸ਼ਰੇ ਬਾਜ਼ਾਰ ਟੱਕਰ ਲੈ ਮੈਂ ਰੋਜ਼ ਮੌਤ ਨਹੀਂ ਸੇੜਨੀ ਮੈਂ ਡਰਦਾ ਤਾਂ ਮੇਰੇ ਆ ਜਿਹੜੇ ਲੋਕ ਬੈਠੇ ਨੇ ਇਹਨਾਂ ਤੋਂ ਡਰਦਾ ਮੈਂ ਕਿਸੇ ਤੇ ਨਹੀਂ ਡਰਦਾ ਜਾਂ ਅਕਾਲ ਪੁਰਖ ਤੋਂ ਡਰਦਾ ਪ੍ਰਭੂ ਆ ਜਿਹੜੇ ਲੋਕ ਜਿਨ੍ਹਾਂ ਨੇ ਸਾਰੀ ਸਾਰੀ ਜ਼ਿੰਦਗੀ ਲਾ ਦਿੱਤੀ ਚਲੋ ਅਲੱਗ ਅਲੱਗ ਜਥੇਬੰਦੀਆਂ ਨਾਲ ਹੀ ਸਹੀ ਕਿਸੇ ਨੇ ਆਪਣੀ ਜ਼ਿੰਦਗੀ ਦੇ 40 ਸਾਲ ਲਾ ਦਿੱਤੇ ਕਿਸੇ ਨੇ 30 ਸਾਲ ਲਾ ਦਿੱਤੇ ਮੈਨੂੰ ਦੱਸਿਓ ਜਿਹੜਾ ਬੰਦਾ 30 ਸਾਲ ਇੱਥੇ ਲਾਉਂਦਾ ਜੇ 30 ਸਾਲ ਆਪਣੇ ਘਰ ਦੇ ਆਪਣੇ ਬੱਚਿਆਂ ਲਈ ਲਾਉਂਦਾ ਹੁੰਦਾ ਤਾਂ ਕਿੱਥੇ ਲੈ ਜਾਂਦਾ ਆਪਣੇ ਪਰਿਵਾਰ ਨੂੰ ਅੱਜ ਉਹਨਾਂ ਨੂੰ ਇਹ ਕਹੋ ਵੀ ਇਹ ਬੇਈਮਾਨਾਂ ਨੇ ਜਿਹਨਾਂ ਲੋਕਾਂ ਨੇ ਸਭ ਕੁਝ ਤੁਹਾਡੇ ਲਈ ਕੋਈ ਖਾਮੀਆਂ ਬੰਦਿਆਂ ਚ ਹੁੰਦੀਆਂ ਨੇ ਕੋਈ ਕੋਈ ਸਵਾ ਕਲਾ ਸੰਪੂਰਨ ਹਰ ਕੋਈ ਨਹੀਂ ਹੁੰਦਾ 16 ਕਲਾ ਸੰਪੂਰਨ ਹੁੰਦਾ ਹਰ ਕੋਈ ਨੁਕਸ ਹਰ ਬੰਦੇ ਚ ਹੁੰਦੇ ਨੇ ਆਉਂਦੇ ਰਹਿੰਦੇ ਨੇ ਜ਼ਿੰਦਗੀ ਚ ਦੂਰ ਹੁੰਦੇ ਰਹਿੰਦੇ ਨੇ ਅਕਾਲ ਪੁਰਖ ਸਫਾਈ ਕਰਦਾ ਰਹਿੰਦਾ ਹੈ ਪਰ ਉਹਨਾਂ ਨੇ ਤੁਹਾਡੀ ਸੇਵਾ ਲਈ ਸਮਾਂ ਤਾਂ ਲਾਇਆ ਨਾ ਇੱਥੇ ਮੈਂ ਜੋ ਸਹੀ ਗੱਲ ਆ ਉਹ ਕਰਾਂਗਾ ਅਜਮੇਰ ਸਿੰਘ ਲੱਖੋਵਾਲ ਨੇ 100 ਗਲਤੀਆਂ ਕੀਤੀਆਂ ਪਰ ਉਹਨੇ ਜ਼ਿੰਦਗੀ ਦਾ ਵੱਡਾ ਹਿੱਸਾ ਇੱਧਰ ਵੀ ਲਾਇਆ ਮੇਰੇ ਨਾਲ ਜਦ ਤੱਕ ਯੂਨੀਅਨ ਹੈ ਹੀ ਨਹੀਂ ਸੀ ਜਦੋਂ ਮੈਂ ਤੇ ਅਜਮੇਰ ਸਿੰਘ ਲੱਖੋਵਾਲ ਤੁਰੇ ਸੀ ਅਸੀਂ ਮੋਢੀਆਂ ਚੋਂ ਹਾਂ ਉਹਦੇ ਕੋਲ ਇੱਕ ਮੋਟਰਸਾਈਕਲ ਸੀ ਮੇਰੇ ਕੋਲ ਵੈਸਪਾ ਸਕੂਟਰ ਸੀ ਅਸੀਂ ਦੋਏ ਇਕੱਠੇ ਹੁੰਦੇ ਸੀ ਅਸੀਂ ਘਰ ਘਰ ਜਾ ਕੇ ਯੂਨਿਟ ਖੜੇ ਕੀਤੇ ਜਥੇਬੰਦੀ ਖੜੀ ਕੀਤੀ ਹੈ ਠੀਕ ਹੈ ਅਖੀਰ ਜਾ ਕੇ ਉਹਨੇ ਗਲਤੀ ਕਰ ਲਈ ਪਰ ਉਹਦੀ ਘਾਲਣਾ ਤਾਂ ਹੈ ਨਾ ਤੁਹਾਨੂੰ ਜਗਾਉਣ ਲਈ ਇੱਥੇ ਉਹਨੂੰ ਹੋਏ ਹੋਏ ਕਰਤੀ ਨਹੀਂ ਚੰਗਾ ਲੱਗਦਾ ਸੁਣ ਲਓ ਨਾ ਅਮਲ ਕਰੋ ਇਹ ਕੰਨ ਸੁਣੋ ਇੱਧਰ ਕੱਢਦੇ ਹੋਏ ਇੰਨਾ ਤਾਂ ਗੁਰੂ ਸਾਹਿਬ ਨੇ 2 ਕੰਨ ਦਿੱਤੇ ਹੈ ਜੇ ਬੰਦਾ ਕੋਈ ਗਲਤੀ ਕਰਦਾ ਉਹ ਇੱਕ ਕੰਨ ਇੱਥੇ ਸੁਣ ਕੇ ਦੂਜੇ 'ਤੇ ਕੱਢ ਦਿਓ ਪਰ ਜਿਹੜਾ ਬੇਈਮਾਨ ਆ ਉਹਦੀ ਬਿਲਕੁਲ ਨਾ ਸੁਣੋ ਜਿਹੜਾ ਇਹੋ ਜਿਹਾ ਘਟੀਆ ਕਰਮ ਕਰਦਾ ਜਿਹਨੇ ਜਿਹੜਾ ਕੱਲ੍ਹ ਹੋਇਆ ਦੀਪ ਸਿੱਧੂ ਵਰਗੇ ਸਰਵਣ ਸਿੰਘ ਭੰਦੇਰ ਵਰਗੇ ਜਿਨ੍ਹਾਂ ਦੀ ਅਸੀਂ ਮਿੰਨਤਾਂ ਕਰਕੇ ਥੱਕੇ ਕੰਮ ਨਾ ਕਰੋ ਅਸੀਂ ਹਾੜੇ ਕੱਢੇ ਭਾਈਚਾਰੇ ਨੂੰ ਬਰਬਾਦ ਨਾ ਕਰੋ ਇਹੋ ਜਿਹਿਆਂ ਲੋਕਾਂ ਨੂੰ ਬਿਲਕੁਲ ਮੂੰਹ ਨਾ ਲਾਓ ਮੇਰੀ ਤੁਹਾਨੂੰ ਅਪੀਲ ਹੈ ਪਿੱਛੇ ਵੀ ਸਾਰੇ ਪੰਜਾਬ ਵਿੱਚ ਦੱਸ ਦਿਓ ਵੀ ਦੇਸ਼ ਦੇ ਪੰਜਾਬ ਦੇ ਲੋਕਾਂ ਦੇ ਸਭ ਤੋਂ ਵੱਡੇ ਗੱਦਾਰ ਆ ਪੰਨੂ ਔਰ ਭੰਦੇਰ ਨੇ ਦੀਪ ਸਿੱਧੂ ਹੈ ਜਿਹੜੇ ਸਮਾਜ ਵਿਰੋਧੀ ਅੰਸਰ ਹੈ ਸਾਰੇ ਤੁਸੀਂ ਜਾਣਦੇ ਹੋ ਜੇ ਇਹੋ ਜਿਹੇ ਲੋਕਾਂ ਨੂੰ ਸਿਰ ਚੜਾਈ ਜਾਓਗੇ ਤਾਂ ਤੁਹਾਨੂੰ ਗੁੰਮਰਾਹ ਕਰਨਗੇ ਹੀ ਨਾ ਔਰ ਤੁਹਾਡੀ ਦੁਰਵਰਤੋਂ ਕਰਕੇ ਆਪਣਾ ਵਪਾਰ ਚਲਾਉਂਦੇ ਰਹਿਣਗੇ ਨਾ ਤਾਂ ਇਸ ਲਈ ਮੇਰੀ ਤੁਹਾਨੂੰ ਸਾਰਿਆਂ ਨੂੰ ਪ੍ਰਭੂ ਬੇਨਤੀ ਹੈ ਜਿਹੜੇ ਇਸ ਵੇਲੇ ਨਿਰਾਸ਼ਤਾ ਬਸ ਪਿੱਛੇ ਮੁੜਨਾ ਚਾਹੁੰਦੇ ਨੇ ਸਿੰਘ ਕਦੇ ਪਿੱਛੇ ਨਹੀਂ ਮੁੜਦੇ ਹੁੰਦੇ ਸੰਘਰਸ਼ ਲਈ ਇੱਕ ਨਿਸ਼ਾਨਾ ਮਿਥ ਕੇ ਆਏ ਹੋਏ ਹਾਂ ਸਰਕਾਰ ਨਾਲ ਲੜਾਈ ਜਾਰੀ ਹੈ ਆਉਂਦੇ ਨੇ ਪੈਸੇ ਇਕੱਠੇ ਕਰੀ ਜਾਂਦੇ ਨੇ ਆਪਣਾ ਘਰ ਸੰਭਾਲ ਲਓ ਆਪਾਂ ਇਕੱਠੇ ਹੋ ਕੇ ਲੜੀਏ ਸਫਲਤਾ ਹਾਸਲ ਕਰੀਏ ਜਿੱਤਾਂਗੇ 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 ਕੋਈ ਤਾਕਤ ਹਰਾ ਨਹੀਂ ਸਕਦੀ ਅਖੀਰ ਚ ਫੇਰ ਉਹ ਬੇਨਤੀ ਸ਼ਾਂਤਮਈ ਰਹਾਂਗੇ ਅਸੀਂ ਜਿੱਤਾਂਗੇ ਹਿੰਸਕ ਹੋਵਾਂਗੇ ਮੋਦੀ ਜਿੱਤੇਗਾ ਮੋਦੀ ਨੂੰ ਅਸੀਂ ਕਿਸੇ ਕੀਮਤ 'ਤੇ ਜਿੱਤਣ ਨਹੀਂ ਦੇਣਾ ਇੰਨਾ ਕਹਿੰਦਾ ਕਿ ਮੈਂ ਚਾਹੁੰਦਾ ਵਾਹਿਗੁਰੂ ਜੀ ਕਾ ਖਾਲਸਾ